ਦੁੱਧ ਵਾਲੀ ਦਵਾਈ ਤਾਂ ਭਾਬੀ ਜੀ ਖਾਂਦੇ, ਉਧਰ ਤਾਂ ਵਜਨ ਘਟਿਆ ਨੀ, ਦੁੱਧ ਇੰਨਾ ਕਿਵੇਂ ਘਟ ਗਿਆ? ਵਜਨ ਡਾਈਟ ਆ, ਡਾਈਟ ਉਧਰ ਵੀ ਡਾਈਟ ਮਾਰ ਰੱਖੀ ਆ, ਉਹ ਜਾਂ ਨਹੀਂ ਮੇਰਾ ਰੋਟੀ ਡਾਈਟ ਆ, ਮਜਬੂਰੀ ਦਾ ਨਾਮ ਡਾਈਟ ਆ। ਮਾਤਾ ਕਿੱਦਾਂ ਜੀ? ਬਾਪੂ ਆਪ ਪੱਗ ਬੰਨ ਕੇ ਆਇਆ ਨਾ ਬਾਪੂ, ਉਧਰ ਹੀ ਵਧੀਆ ਜਿਹੜੀ ਮੈਂ ਤੈਨੂੰ ਫੋਟੋ ਭੇਜ ਬਾਪੂ, ਉਹ ਵੱਡੀ ਵਧੀਆ ਦੀ ਪੱਗ, ਉਹ ਵੱਡੀ ਬੰਨੀ ਦੇ ਦੋ। ਸਾਰਾ ਦਿਨ ਉਹਦਾ ਗਣਾ ਖੱਜਲ ਖੁਆਰ ਹੋਣ ਤੋਂ ਬਾਅਦ ਕਹਿੰਦੇ ਹੁਣ ਕੰਮ ਕਹਿੰਦੇ ਆ ਗਿਆ ਖਾਣ ਪੀਣ ਦੇ ਵੱਲ, ਹੁਣ ਕੀ ਚੱਲੂਗਾ? ਸ਼ਕਤੀ ਬਟਰ ਵਿਸ਼ੇ ਬਾਏ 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 ਬਾਏ, ਤੂੰ ਸਮਝਾ ਹਾਲ ਚਾਲ ਨੇ। ਅੱਜ ਦਿਨ ਹੋ ਗਿਆ ਪੰਜਵਾਂ ਸਟਾਰਟ ਇੰਡੀ ਦੇ ਵਿੱਚ ਆਪਣਾ, ਹੋਰ ਸਾਰੇ ਠੀਕ ਠਾਕ? ਉਧਰ ਦੇਖ ਲਓ ਇਹਨਾਂ ਦੇ ਉੱਠਣ ਦਾ ਟਾਈਮ, ਦੇਖ ਲਓ ਕਿੰਨੇ ਵਜੇ ਉੱਠੇ ਭਰਾ? ਮੈਂ 5 ਵਜੇ ਉੱਠਿਆ, ਮੈਨੂੰ ਚਾਹ ਨਹੀਂ ਮਿਲੀ ਤਾਂ ਕਰਕੇ ਲੇਟ ਹੋ ਗਿਆ। ਖਾਣਾ ਤਾਂ ਸੀ ਜਿਵੇਂ ਨਾ ਉੱਠਿਆ, ਨਹੀਂ ਉਹ ਚਾਹ ਨਹੀਂ ਮਿਲੀ, ਚਾਹ ਕਰਕੇ ਆਇਆ ਸੀ। ਆਪਾਂ ਦਾ ਨਸ਼ਾ ਚਾਹ ਦੇ ਅਮਲੀਆ ਪੱਕੀ, ਆਹ ਕਿਹੜੀ ਗੱਲ ਹੈ, ਚਾਹ ਜ਼ਰੂਰੀ ਹੈ ਵੀ ਚਾਹ ਚ ਕੁਝ ਫਰਕ ਕਰਦੇ ਹਾਂ। ਬਲੌਗ ਸਟਾਰਟ ਸਵੇਰ ਦੇ ਵੱਜ ਗਏ 6, ਜਿਹੜੇ ਚੈਨਲ ਦੇ ਨਵੇਂ ਆ ਚੈਨਲ ਕਰ ਲਓ ਸਬਸਕ੍ਰਾਈਬ। ਚੱਕ ਲੈ ਵਾਪਸ ਇਦਾਂ ਹੀ ਆ ਰਹਾ ਲੈ ਬੱਚਾ, ਤੂੰ ਕੱਟੀ ਪਾ ਦੇ, ਤੈਨੂੰ ਕੰਮ ਤਾਂ ਵੀ ਕਰ ਨਾਲ ਤਾਂ ਬੜੀ ਕੁੱਤਾ ਮਤਾ ਬਾਪੂ ਲੱਗਦਾ ਬਾਪੂ ਮਾਰਿਆ ਹੈਗਾ ਅੱਧਾ ਘੰਟਾ ਗੇੜੀ ਬਾਹਰ ਕਿ ਅੱਜ ਨੀ, ਅੱਜ ਨੀ ਮਾਰੀ ਹੈ? ਠੀਕ ਠੀਕ ਹੈ ਲਾ ਬਾਪੂ, ਕਿਹੜੀ ਮੇਰੀ ਕਿਹੜੀ ਰਾਸੀ? ਤੇਰੀ ਕੁੰਭ, ਕੁੰਭ ਮੀਨ ਨੀ ਹੈਗੀ ਮੇਰੀ? ਚਲੋ ਵੀ ਥੱਲੇ, ਚਲੋ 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 ਵੀ ਥੱਲੇ, ਪਾਜਲਾ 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 ਤੂੰ ਚੱਲ, ਉਹਦੀ ਰੀਸ ਕਰੂਗੀ। ਛੁੱਟੀ ਅੱਜ ਤਾਂ ਇਹਨੂੰ, ਬਸ ਛੁੱਟੀਆਂ, ਨਾ ਨਾ ਛੁੱਟੀਆਂ ਛੁੱਟੀਆਂ। ਗੱਭਰੂ ਕਹਿੰਦੇ ਮਿਹਨਤ ਕਰਨ ਲੱਗੇ ਹੋਏ ਆ, ਨਾੜ ਗਿਆਰਾਂ। ਉਸਤਾਦ ਜੀ ਗੀਟਾ ਜਾਕਾ ਮਿਲ ਕੇ ਹੈਗਾ, ਸਹੀ ਹੈ ਕੰਮ? ਵਾਹ, ਆ ਦੁੱਧ ਤੁਹਾਨੂੰ ਲੁਕੋਇਆ ਪਿਆ, ਆ ਲੱਭ ਗਿਆ ਸਾਨੂੰ, ਤੁਹਾਡਾ ਦੁੱਧ ਲੁਕੋਇਆ ਹੋਇਆ ਲੱਭ ਗਿਆ, ਲੱਭ ਗਿਆ ਹੈ ਨਾ, ਤੇ ਦੁੱਧ ਲੁਕੋਇਆ ਸੀ ਲੱਭ ਗਿਆ। ਬਾਪੂ ਨੂੰ ਦੱਸਣਾ ਪੈਣਾ, ਹਲਵਾਈ ਮਾੜੇ ਹੋ ਗਏ, ਇਹ ਤੁਹਾਡੇ ਲਈ ਆ ਭਰਾ, ਚੰਗੀ ਤਰ੍ਹਾਂ ਵਾਲ ਕੇ ਪੀ। ਕਿਹੜੇ ਝੋਟੇ ਦੇ ਗੇੜੀ ਦੇ ਗਿਆ ਜੀ ਅੱਜ ਇਹਦੇ 'ਤੇ? ਇਹਦਾ ਵਿਚਾਰਾ ਇੰਡੀਕੇਟਰ ਟੁੱਟਿਆ ਪਿਆ, ਹਾਲਾਤ ਮਾੜੇ ਕੀਤੇ ਆ ਵਿਚਾਰੇ ਦੇ। ਕਿਉਂ ਉਹਦੇ ਚੱਲੀਏ? ਉਹਦੇ ਚੱਲਦੇ ਹਾਂ ਅੱਜ। ਕਹਿੰਦੇ ਅਸੀਂ ਮਿਹਨਤ ਕਰਦੇ ਹਾਂ, ਤੁਸੀਂ ਪਏ ਰਹੋ, ਦੇਖੀਏ ਕੀ ਮਿਹਨਤ ਕਰਦੇ ਆ ਦੋਵੇਂ। ਆ ਇੱਕ ਮੱਲ ਆਹ ਫੋਨ ਚਲਾ ਰਿਹਾ, ਇੱਕ ਨੇ ਤਾਂ ਰੱਖਤਾ, ਚੱਲ ਇੱਕ ਮੱਲ ਫੋਨ ਚਲਾ, ਇੰਨੇ ਤੰਗ ਹੋ ਗਏ ਤੁਸੀਂ ਬਾਹਰੇ ਫੋਨ ਚਲਾਉਣਗੇ, ਉਹ ਤਾਂ ਬੈੱਡ 'ਤੇ ਆਓ, ਇੱਥੇ ਪੈ ਕੇ ਫੋਨ ਚਲਾਓ ਤੁਸੀਂ ਬਾਈ ਜੀ, ਹੈ ਸਦ ਇੰਨਾ ਦੱਸ ਕੀ ਲੋੜ ਪਈ ਆ ਤੰਗ ਹੋਣ ਦੀ? ਹੈ ਅਮਰੀਕ ਓਏ ਲੱਗ ਗਏ ਮਿਹਨਤ ਕਰਨ, ਤੈਨੂੰ ਦੇਖ ਲਿਆ ਹੈ ਮੈਂ ਤਾਂ ਪਾਊਂਗਾ ਹੁਣ ਪਲਾਗ ਚ, ਇਹ ਮੇਰੀ ਕੋਈ ਗਲਤੀ ਨੀ ਹੈਗੀ ਵੀਰੇ,
ਨਾ ਨਾ ਮੇਰੀ ਕੋਈ ਗਲਤੀ ਨੀ ਸੁਲਤਾਨ, ਮੇਰੀ ਗਲਤੀ ਹੈ ਹੀ ਕੋਈ, ਇਹਨੇ ਆਪ ਉਹ ਕਰਿਆ, ਨਾ ਕਿਉਂ ਕੱਟਦੀ, ਮੈਂ ਨੀ ਕੱਟਦਾ ਹੈਗਾ ਪਾਪਾ ਵੀ ਘੁੰਡ ਕੱਢੀ ਫਿਰਦੀ ਆ। ਬਾਪੂ ਆਪ ਪੱਗ ਬੰਨ ਕੇ ਆਇਆ ਨਾ ਬਾਪੂ, ਉਹਦੇ ਲਈ ਵਧੀਆ ਜਿਹੜੀ ਮੈਂ ਤੈਨੂੰ ਫੋਟੋ ਭੇਜ ਬਾਪੂ, ਵੱਡੀ ਵਧੀਆ ਦੀ ਪੱਗ, ਉਹ ਵੱਡੀ ਬੰਨੀ ਦੇ ਦੋ, ਉਹ ਜਿਹੜੀ ਉਦਣ ਬੰਨੀ ਸੀ ਉਹ ਮੈਨੂੰ ਲੱਗਦਾ ਉਹ ਬੰਨ ਕੇ ਗਿਆ ਸੀ ਬਾਪੂ, ਪੱਗ ਤਾਂ ਨਾ ਫਿਰ ਗੱਲਬਾਤ ਆ ਨਾ, ਫਿਰ ਇੱਕ ਹੱਥ ਨਾਲ ਲੜ ਕੇ ਮੈਂ ਦਿੰਦਾ ਬਾਪੂ, ਕੱਲ੍ਹ ਨੂੰ ਬਾਪੂ ਦੀ ਪੱਗ ਵਾਲਾ ਬਲੌਗ ਬਣਾਈਏ, ਉਹ ਗੱਲ ਤੁਹਾਡੀ ਬਣਾਉਣਾ ਬਾਪੂ, ਉਹ ਤਾਂ ਦੇਖਦੇ ਹੁੰਦੇ ਕਿਤੇ ਬਾਪੂ ਸਾਡੇ ਕਿਹਨੂੰ ਨਾ ਸਿੱਧਾ ਕਰ ਦੇਵੇ, ਰੱਖੋ ਰੱਬ ਦੀ ਕਿਰਪਾ ਰਹੀ, ਤੂੰ ਨਾਲ ਘੁੰਮਦਾ ਰਿਹਾ ਕਰਖ ਜਾਮੇ ਤੇ, ਸਾਡੇ ਤਾਂ ਜੀਗਰੇ ਵੱਡੇ ਆ ਉਸਤਾਦ ਜੀ, ਲੇਟ ਫਿਰ ਜਾਓ ਤੁਸੀਂ, ਡੱਬੇ ਤਾਂ ਹੁਣ ਭਰ ਦਿੰਦੇ ਜੀ, ਹੈ ਡੱਬੇ ਤਾਂ ਭਰੇ ਗਏ, ਡੱਬੇ ਭਰੇ ਗਏ, ਡੱਬਾ ਭਰਨਾ ਕਿੰਨਾ ਆਪਾਂ ਨੇ, ਡੱਬਾ ਦੋ ਮਿਲਕੇਕ ਤੇ ਬਰਫੀ, ਅੱਛਾ ਤੇ ਫਿਰ ਕਿੰਨੇ ਟਾਈਮ 'ਚ ਦੋ ਹੁਣ ਨਹੀਂ ਭਰਿਆ ਜਾਣਾ, ਮੈਨੂੰ ਲੱਗਦਾ ਵੀ ਹਾਲੇ ਤਾਂ ਡੱਬੇ ਹੀ ਮੈਨੂੰ ਸਿੰਗਲ ਸਿੰਗਲ ਇੱਕ ਦੋ ਤਿੰਨ ਚਾਰ ਲੱਗਦੇ ਨੇ ਭਰੇ ਵੇ, ਇਹ ਤਾਂ ਚੱਲੀ ਜਾਣਗੇ ਜੀ 12 ਵਜੇ ਤੱਕ, 12 ਵਜੇ ਤੱਕ, ਹਾਂ ਜੀ 12 ਰਾਤ ਦੇ 12 ਵਜੇ ਤੱਕ, ਨਾ ਜੀ ਹੁਣ ਦੀ 12, ਹੁਣ ਤਾਂ ਵੱਧ ਗਈ 12, ਜਿੰਨੇ ਕੁ ਹੈਗੇ ਭਰ ਦਿੰਦੇ ਜੀ, ਓਕੇ ਓਕੇ ਓਕੇ, ਖਿੱਚ ਦਿਓ ਕੰਮ ਖਿੱਚ ਦਿਓ, ਠੀਕ ਹੈ, ਲੈ ਵੀ ਨਿਕਲ ਗਿਆ ਘਰੋਂ, ਮਸਾਂ ਹੀ ਨਿਕਲਿਆ, ਚੱਲੇ ਕਿੱਥੇ ਆਪਾਂ, ਖੰਨੇ ਵੀ, ਖੰਨੇ, ਕੀ ਕਰਨ ਚੱਲਿਆ, ਬੋਰਨਿੰਗ ਦੇਖਣ, ਬੋਰਨਿੰਗ 2, ਬੋਰਨਿੰਗ, ਬੋਰਨਿੰਗ ਕੀ ਦੇਖਣ ਚੱਲਿਆ, ਪੰਮਾ ਬਾਈ, ਟ੍ਰੈਫਿਕ ਉਨੀ ਹੋਆ ਹਜੇ ਘਟੀ ਨਹੀਂ ਹੈਗੀ ਆ ਰੋਡਾਂ ਦੇ, ਗੱਡੀਆਂ ਕਹਿੰਦੇ ਬੰਦਾ ਲੈ ਲੈਂਦਾ ਪਰ ਤੇਲ ਪਾਉਣੇ ਔਖੇ ਹੋ ਜਾਂਦੇ ਆ ਬਾਈ ਜੀ, ਤੂੰ ਕੋਈ ਵਿਚਾਰ ਹੈ, ਕੰਮ ਦੇਖਦੇ ਫੇਰ ਪਵਾਵਾਂਗੇ, ਤੇਲ ਕਿਆ ਹੁਣ ਤੁਸੀਂ ਪਵਾਓ, ਹਾਂ ਗੱਡੀ ਆਪਾਂ ਲੈ ਲਈ, ਹਾਂ ਹੈ ਵੀਰੇ, ਹਾਂ ਹਾਂ ਗੋਗੋ ਵਾਂਗੇ, ਹਾਂ ਵੀਰੇ, ਹਾਂ ਫੇਰ ਤੂੰ ਹੈ ਵੀਰੇ, ਗੱਡੀ ਤੂੰ ਤੇਲ ਹੈ ਵੀਰੇ, ਫਿਰ ਆਪਾਂ ਪਵਾ ਤਾ ਵੀਰੇ, ਹੈ ਫਿਰ ਤੂੰ ਤੇਲ ਵੀਰੇ, ਹੈ ਉਹ ਕਿੱਧਰ ਫਿਰਦੇ ਹੋ, ਕਿੱਥੇ ਫਿਰਦੇ ਹੋ, ਸ਼ੋਪਿੰਗ, ਕਿੱਥੇ ਕਿ ਕੋਈ ਲਿਖਿਆ ਨੀ ਹੋਇਆ ਵੀ ਫਿਰਦੇ ਕਿੱਥੇ ਆ, ਇਹਨਾਂ ਤੋਂ ਕੱਲੀਆਂ ਪੱਗਾਂ ਨੀ ਬਣਵਾਉਣੀਆਂ ਆਪਾਂ ਨੇ, ਹਾਂ ਲਾ ਨਹੀਂ ਹਾਂ ਇਹ ਉਸਤਾਦ ਹੋਣੀ ਨਾ ਕਈ ਵਾਰ ਕਹਿੰਦੇ ਨੇ ਵੀ ਸਾਡਾ ਕੰਮ ਨਿਬੜਿਆ ਹੀ, ਅਸੀਂ ਤਾਂ ਇਹੀ ਕੰਮ ਕਰਨਾ, ਪਰ ਨਾ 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 ਕੰਮ ਸਾਰਾ ਲੈਣਾ ਉਸਤਾਦ ਹੋਣਾ ਤੋਂ ਆਪਾਂ ਨੇ, ਅੱਜ ਵੀ ਉਹੀ ਕੁਛ ਹੈ, ਅੱਜ ਤੋਂ 10 ਸਾਲ ਪਹਿਲਾਂ ਵੀ ਆ ਗਲੀਆਂ 'ਚ ਉਹੀ ਕੁਛ ਸੀ, ਜਮਾਂ ਨਹੀਂ ਬਦਲਿਆ ਹੈਗਾ ਐਂਡ ਮੈਂ, ਸੇਮ ਉਹੀ ਕੁਛ ਚੱਲ ਰਿਹਾ ਗਲੀਆਂ 'ਚ, ਆਦ ਫਿਰ ਕਹਿੰਦਾ ਵੀ ਇਕੱਲੀਆਂ ਪੱਗਾਂ ਨਹੀਂ ਨਾਲ ਜੂਸ ਵੀ, ਜੂਸ ਹੀ ਤੁਸੀਂ ਘਾਟਾ ਬਹੁਤ ਪਾਉਂਦੇ ਹੋ ਉਸਤਾਦ, ਉਹਦਾ ਕਹਿੰਦਾ ਨਾਲ ਸਾਰਾ ਸਮਾਨ ਵੀ ਸ਼ੇਰਵਾਨੀ ਸਾਰਾ ਕੁਛ ਅਤੇ ਨਾਲ ਜੂਸ ਵੀ, ਬਬਲੀ ਦਾ ਬਬਲੀ ਵੀ ਰਹਾ, ਬਬਲੀ ਉਸਤਾਦ ਦਾ ਨਾਲ ਜੂਸ ਵੀ, ਕਾਫੀ ਨਾਮ ਹੀ ਕਾਫੀ ਹੈ, ਸਿਰਫ ਨਾਮ ਹੀ ਕਾਫੀ ਹੈ, ਜੂਮ ਕਰਦੇ ਮਾੜਾ ਜਿਹਾ, ਇਹ ਸਿਰਫ ਨਾਮ ਹੀ ਕਾਫੀ ਹੈ, ਡੰਮਾ ਕਹਿੰਦਾ ਮੈਂ ਫਰੈਸ਼ ਜੂਸ ਪੀ ਕੇ ਲਾਲ ਹੋਣਾ, ਲਾਲੀ ਤਾਂ ਹੁਣ ਲਓ ਵੀ ਕਹਿੰਦੇ ਨਿਊਡਲ ਵਾਲੇ ਬਰਗਰ ਰੋਲ ਕੀ ਅੱਡ ਮੈਂ ਇਹਦੀ ਮਸ਼ਹੂਰੀ ਕਰ, ਰਾਜ ਰਾਜ ਰੀਅਲ ਰਾਜ ਦੀ ਰੇਹੜੀ ਆ ਗਈ ਮਿੱਤਰੋ, ਰਾਜ ਦੀ ਰੇਹੜੀ, ਹਾਈਵੇ ਬਣਨ ਦੇ ਫਾਇਦੇ ਤਾਂ ਕਾਫੀ ਹੋ ਗਏ, ਮਿੰਟੋ ਮਿੰਟ ਹੀ ਬੰਦਾ ਆ ਵੜਦਾ,
ਪਿੱਛੇ ਕਿੱਥੇ ਦੇਖਾ ਤੇਰੇ ਕੈਮਰਾ ਲੱਗਿਆ ਵਾ ਤੂੰ ਦੇਖ ਮੈਂ ਥੋੜੋ ਦੇਖਣਾ ਸਰਾਣਾ ਰੱਖ ਲਿਆ ਕਰੋ ਓਏ ਸਰਾਣਾ ਰੱਖ ਲਿਆ ਕਰ ਕਿੰਨੀ ਮਰਜ਼ੀ ਉੱਚੀ ਕਰ ਲਾ ਸਰਾਣੇ ਦਾ ਐ ਆ ਵੀ ਮਿੰਟੋ ਮਿੰਟੀ ਸਰਾਣਾ ਚੱਕ ਕੇ ਜੇ ਕਿਸੇ ਹੋਰ ਨੇ ਬੰਦੇ ਨੇ ਡਰਾਈਵ ਕਰਨੀ ਆ ਤਾਂ ਕਹਿੰਦਾ ਮੈਂ ਤੈਨੂੰ ਮਾੜੀ ਮੋਟੀ ਗੱਲ ਥੋੜੀ ਆ ਇਥੋਂ ਟ੍ਰੈਫਿਕ ਜੋ ਆਪਣੇ ਭਰਾ ਉਸਤਾਦ ਉੱਥੇ ਟਰੱਕਾਂ ਵਾਲੇ ਬਹੁਤ ਕਹਿੰਦੇ ਯਾਰ ਸਰਹੰਦ ਬਹੁਤ ਕੁਛ ਮਿਲਦਾ ਯਾਨੀ ਕਿ ਟਰੱਕਾਂ ਵਾਲਾ ਆਹ ਦੁਕਾਨਾਂ ਨੇ ਵੀਰੇ ਰੋਡ ਦੇ ਉੱਪਰ ਨੇ ਜਦੋਂ ਆਪਾਂ ਸਰਵਿਸ ਰੋਡ ਲੈ ਲੈਂਦੇ ਹਾਂ ਨਾ ਇਹ ਦੋਵੇਂ ਸਾਈਡ ਤੇ ਹੀ ਨੇ ਦੁਕਾਨਾਂ ਜਿੱਥੋਂ ਟਰੱਕਾਂ ਦਾ ਸਮਾਨ ਮਿਲਦਾ 24 ਘੰਟੇ ਖੁੱਲੀਆਂ 24 ਘੰਟੇ ਖੁੱਲੀਆਂ ਨੇ ਇਹ ਦੁਕਾਨਾਂ 24/7 ਕਿਉਂਕਿ ਟਰੱਕ ਵਾਲੇ ਫਿਰ ਦਿਨ ਰਾਤ ਆਉਂਦੇ ਨਾ ਜਿਹੜੇ ਗੱਡੀਆਂ ਦਾ ਸਮਾਨ ਲੈਂਦੇ ਆ ਇਹਨਾਂ ਦਾ ਗੱਡੀਆਂ ਦਾ ਸਾਰਾ ਸਮਾਨ ਇੱਥੋਂ ਮਿਲਦਾ ਉਸਤਾਦ ਕੰਮ ਇੱਕ ਨੰਬਰ ਹੋਣਾ ਚਾਹੀਦਾ ਰਾਂਭਾ ਨਹੀਂ ਹੋਣਾ ਚਾਹੀਦਾ ਬਿਲਕੁਲ ਵੀ ਅਸੀਂ ਧੱਕੇ ਧੁੱਕੇ ਖਾ ਕੇ ਮੁੜਿਆ ਕਈ ਥਾਂ ਤੋਂ ਸਾਡਾ ਕੰਮ ਬਣਿਆ ਨਹੀਂ ਯਾਰ ਕਾਰਡ ਵਾਲਿਆਂ ਨੇ ਨਹੀਂ ਬਣਾਇਆ ਕੰਮ ਵਧੀਆ ਤਰ੍ਹਾਂ ਵਧੀਆ ਨਹੀਂ ਕਰਿਆ ਕਾਰਡ ਨਹੀਂ ਸਹੀ ਪਾਉਂਦੇ ਹੈਗੇ ਡੱਬਾ ਸਹੀ ਆ ਡੱਬਾ ਤਾਂ ਸਹੀ ਆ ਡੱਬਾ ਸਹੀ ਆ ਕੁਛ ਨਹੀਂ ਹੁੰਦਾ ਵੀ ਕਾਰਡ ਨੂੰ ਕਾਰਡ ਉੱਪਰ ਧਰ ਕਾਰਡ ਉੱਪਰ ਰੱਖ ਦੇ ਹਾਂ ਪਰ ਐਂ ਜਿਵੇਂ ਆ ਪੈਕਿੰਗ ਦੇ ਉੱਪਰ ਕਾਰਡ ਰੱਖ ਦਿਓ ਸਹੀ ਗੱਲ ਆ ਜਿਹੜਾ ਨਹੀਂ ਬੰਦਾ ਉੱਪਰ ਰੱਖ ਦੇ ਜਾਂ ਗੂੰ ਨਾਲ ਸਟੈਪ ਇਹਦੇ ਨਾਲ ਜੋੜ ਦੇ ਜਿਹਦੀ ਚਾਹ ਆਈ ਆ ਮੇਰਾ ਵੀਰ ਬੰਦਿਆਂ ਵਾਂਗ ਚਾਹ ਪੀਓ ਠੀਕ ਆ ਨਾ ਫਿਰ ਅਸੀਂ ਅੱਜ ਅੱਜ ਮੋੜ ਦੀ ਕੱਲ੍ਹ ਨੀ ਦੇਣੀ ਫਿਰ ਸਾਰੇ ਡੱਬਿਆਂ ਦੇ ਵਿੱਚ ਪਾਉਣ ਲੱਗਿਆ ਇੱਕ ਡੱਬੇ ਚ ਕਿਹਦੇ ਕੋਲ ਜਾਊਗਾ 100% ਤਾਂ ਅਸੀਂ ਰੱਖਾਂਗੇ ਉਹਨਾਂ ਦਾ ਦਿਲ ਕਰ ਰਿਹਾ ਸੀ ਵੀ ਧਿਆਨ ਰੱਖਾਂਗੇ ਆਪਾਂ ਗੁਣੀਏ ਚ ਹੋਣਾ ਚਾਹੀਦਾ ਬਿਲਕੁਲ ਪੀਸ ਹਾਂ ਕਾਲਾ ਤੇਰੀ ਜ਼ਿੰਮੇਵਾਰੀ ਆ ਕਾਲੇ ਹਾਂ ਨਹੀਂ ਨਹੀਂ ਹਲਵਾਈ ਨੀ ਲੱਗਦਾ ਉਹ ਲੱਗਦਾ ਪੂਰਾ ਜਿਹੜਾ ਠੇਕੇ ਲੈਂਦਾ ਹੁੰਦਾ ਠੇਕੇਦਾਰ ਹਾਂ ਬਾ ਠੀਕ ਆ ਉਧਰ ਬੀਸ਼ਾ ਉਹ ਦੂਆ ਖਜਾਨਚੀ ਗਿਫਟ ਆਣਾ ਭਾਈ ਪੈਕ ਕਰਨ ਤੇ ਹੋਇਆ ਵਿਆ ਬੀਸ਼ਾ ਅਸਲੀ ਕੁੱਕ ਹੈ ਨੇਪਾਲ ਤੋਂ ਬੁਲਾਇਆ ਨੇਪਾਲ ਤੋਂ ਬੁਲਾਇਆ ਮੂੰਹ ਦਿਖਾ ਮਾੜਾ ਜਿਹਾ ਸਹੀ ਕਰਕੇ ਆ ਚੱਕ ਚਾਉ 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 ਕਿੱਦਾਂ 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 ਗੱਲ ਬਾਰੀ ਆ ਗਈ ਅੱਜ ਲੱਡੂਆਂ ਦੀ ਲੱਡੂ ਸਭ ਤੋਂ ਪਹਿਲਾਂ ਚਾਹੀਦੇ ਸੀ ਅਸਲ ਚ ਕਿ ਬਾਅਦ ਚ ਹੁੰਦੇ ਆ ਅੱਛਾ ਡੱਬੇ ਵੰਡਣ ਕਰਕੇ ਆਪਾਂ ਨੇ ਉਧਰ ਕੰਮ ਵਧਾ ਲਿਆ ਮਹਾ ਵੀ ਇਹ ਤਾਂ ਜ਼ਰੂਰੀ ਆ ਪਹਿਲਾਂ ਬੰਦੇ ਆਉਂਦੇ ਰਹਿੰਦੇ ਆ ਬਾ ਖਾਣ ਵਾਸਤੇ ਅੱਜ ਨਿਕਲੇ ਹੋਣੇ ਆ ਰੈਡੀ ਆ ਕੰਮ ਬਹੁਤ ਠੀਕ ਆ ਪਕੌੜੀ ਆ ਗਿਆ ਆਪਣਾ ਮੱਠੀ ਨਮਕੀਨ ਮੱਠੀ ਉਹ ਲੱਡੂ ਉਹਨੂੰ ਕਹਿਣਾ ਤੈਨੂੰ ਨੀ ਕਹਿੰਦਾ ਥੱਲੇ ਲੱਡੂ ਕਹਿਣਾ ਮੈਂ ਉਹ ਦੇਖਣ ਲੱਗ ਗਿਆ ਵੀ ਮੈਨੂੰ ਲੱਡੂ ਕਹਿ ਰਿਹਾ ਤੈਨੂੰ ਨੀ ਕਹਿੰਦਾ ਲੱਡੂ ਭਰਾ ਮੈਂ ਜਿਹੜੀ ਇਹਦੇ ਵਾਲੀ ਮੋਟੀ ਹੁੰਦੀ ਆ ਉਹ ਅੱਛਾ ਜਦ ਕੱਢਾਂਗੇ ਆਪਾਂ ਓਕੇ ਇਹਦਾ ਕੀ ਕਰਨਾ ਹਾਂ ਅੱਛਾ ਮਿਕਸ ਜਿਹਾ ਕਰਕੇ ਰੱਖਤਾ ਕੰਮ ਰਿਸ਼ਤੇਦਾਰ ਨੂੰ ਆਪਾਂ ਲੈ ਹੀ ਉਰੇ ਆਇਆ ਕਰਨਾ ਵੀ ਭੱਠੀ ਤੇ ਕੰਮ ਕਰੋ
ਮੈਂ ਨਹੀਂ, ਤੂੰ ਹੀ ਚੈੱਕ ਕਰ ਹਲਵਾਈ। ਮਾਤਾ ਮੈਨੂੰ ਲੱਗਦਾ ਵੀ ਹੈ ਨੀ ਦਾ ਮਨ ਤੂੰ ਵੀ ਕਹਿਣਾ ਕੁਛ ਡੈਡੀ ਦਵਾਈ ਤਾਂ ਭਾਬੀ ਜੀ ਖਾਂਦੇ ਉਧਰ ਤਾਂ ਵਜਨ ਡੈਡੀ ਦੁੱਧ ਇੰਨਾ ਕਿਵੇਂ ਘੱਟ ਗਿਆ ਵਜਨ ਡਾਇਟ ਉਧਰ ਵੀ ਡਾਇਟ ਮਾਰ ਰੱਖੀ ਆਹੋ ਜਾਂ ਨਹੀਂ ਮੇਰਾ ਰੋਟੀ ਡਾਇਟ ਮਜਬੂਰੀ ਦਾ ਨਾਮ ਡਾਇਟ ਮੰਮਾ ਮੰਮਾ ਮੰਮੀ ਕੀ ਕਹਿਣਾ ਕੁਛ ਕਹਿਣਾ ਇਹਨਾਂ ਵਿੱਚ ਬਾਰੇ ਇਹਨਾਂ ਦੇ ਦੰਦ ਕਿਵੇਂ ਨਿਕਲਦੇ ਨੇ ਦੇਖ ਲਾ ਹੁਣ ਹੁਣ ਅੱਧੇ ਘੰਟੇ ਬਾਅਦ ਇਹਨਾਂ ਦੇ ਦੰਦ ਅੰਦਰ ਹੋ ਜਾਣੇ ਆ ਬਾਈ ਨੇ ਤਾਂ ਦੁੱਧ ਨਹੀਂ ਪੀਤਾ ਜੋ ਉਸ ਦੇ ਬਾਅਦ ਭਾਬੀ ਬੋਲਦੀ ਮੈਂ ਤੋਂ ਸੁਣ ਨਹੀਂ ਹੋਇਆ ਗਲਤੀ ਹੋ ਗਈ ਸਾਰਾ ਦਿਨ ਉਹਦਾ ਕਹਿੰਦਾ ਖੱਜਲ ਖੁਆਰ ਹੋਣ ਤੋਂ ਬਾਅਦ ਕਹਿੰਦੇ ਹੁਣ ਕੰਮ ਕਹਿੰਦੇ ਆ ਗਿਆ ਖਾਣ ਪੀਣ ਦੇ ਵੱਲ ਹੁਣ ਕੀ ਚੱਲੂਗਾ ਸ਼ਕਤੀ ਬਟਰ ਵਿਸ਼ੇ ਡੇਢ ਘੰਟੇ ਤੋਂ ਕੌਣ ਜੱਟ ਖਰਗੋਸ਼ ਚਿੱਟਾ ਖਰਗੋਸ਼ ਕਹਿੰਦੇ ਵੀ ਚਿੱਟਾ ਖਰਗੋਸ਼ ਹੱਥ ਖੜੇ ਕਰੂਗਾ ਲਓ ਵੀ ਗੱਭਰੂ ਆਹ ਲਓ ਕਹਿੰਦੇ ਹੈ ਵਿਸ਼ੇ ਗੱਲ ਕਿੱਦਾਂ ਮੈਂ ਕੰਮ ਕਿੱਦਾਂ ਮੈਂ ਕੰਮ ਸੈੱਟ ਆ ਪੂਰਾ ਸੈੱਟ ਆ ਗੱਬਰ ਦਾ ਬਲੌਗ ਬਣਾ ਰਿਹਾ ਨਹੀਂ ਗੱਬਰ ਨੇ ਅੱਜ ਰੋਲ ਵੀ ਪੂਰਾ ਕਰਤਾ ਆਪਣਾ ਹਾਂਜੀ ਕੰਮ ਆਪਣਾ ਫਿੱਟ ਹੈ ਹਾਂ ਸਾਡਾ ਇੱਕ ਬੰਦਾ ਸਾਨੂੰ ਧੋਖਾ ਦੇ ਗਿਆ ਕਿਹੜਾ ਚਿੱਟਾ ਖਰਗੋਸ ਹੁਣ ਇੱਥੇ ਬੀ ਪਾਉਣੀ ਪੈਣੀ ਹੈ ਮੈਨੂੰ ਧੱਕਾ ਕਰਕੇ ਤੁਸੀਂ ਕੰਮ ਵਧਾ ਤਾ ਚੱਲ ਕੋਈ ਨੀ ਲੈ ਚੱਕ ਆਓ ਲਓ ਵੀ ਕਹਿੰਦੇ ਕੁਛ ਫਿਰ ਉਸਤਾਦ ਕੱਛੂਗਾ ਮਾ ਹੌਲੀ ਹੌਲੀ ਚੱਲੂਗਾ ਇਹਦਾ ਜ਼ਿਆਦਾ ਹੀ ਅੰਦਰ ਵਾੜਦਾ ਭਰਾਵਾ ਹਾਂ ਸਹੀ ਗੱਲ ਆ ਕਿਉਂ ਬੰਦ ਕਰਦੇ ਤੂੰ ਉਹਨੂੰ ਕਹਿ ਬੈਠਾ
ਰੋਟੀ ਦਾ ਕੀ ਹਿਸਾਬ ਕਿਤਾਬ ਆ? ਰੋਟੀਆਂ ਦੀ ਕਿੱਦਾਂ ਗੱਲ ਸੀ ਵੀ ਕਿੱਦਾਂ ਵੀ ਜੇ ਤੁਸੀਂ ਖਾ ਲਈ ਕੀ ਹਿਸਾਬ ਕਿਤਾਬ ਸੀ ਉਹਦਾ? ਨਹੀਂ ਨਹੀਂ ਮੈਂ ਕਿਹਾ ਜੇ ਬਾਈ ਨੇ ਬਾਈ ਬਣਾਇਆ ਹੋਇਆ ਵਾ, ਹਾਂ ਜੇ ਬਾਈ ਨੇ ਨਾ ਖਾਧੀ ਤਾਂ ਅਸੀਂ ਵੀ ਨੀ ਖਾਣੀ, ਹਾਂ ਜੇ ਉਹਨੇ ਖਾ ਲਈ ਬਾਈ ਨੇ ਤਾਂ ਅਸੀਂ ਵੀ ਖਾ ਲੈਣੀ ਆ। ਅੱਛਾ, ਜਦੋਂ ਉਹਨੇ ਮਤਲਬ ਹੁਕਮ ਮਾਰਤਾ ਵੀ ਆਪਾਂ ਰੋਟੀ ਖਾ ਲਈਏ, ਸਾਰੇ ਨੇ ਖਾ ਲੈਣੀ ਆ ਉਹਨੂੰ। ਓਕੇ, ਜੇ ਇੱਕ ਨੇ ਨਾ ਖਾਧੀ ਤਾਂ ਕਿਸੇ ਨੇ ਵੀ ਨੀ ਖਾਣੀ, ਨੌ ਹੀ ਨਹੀਂ ਲੈਣਾ, ਬਸ ਐਂ ਫਰੀ ਜਾਣਾ, ਐਂ ਫਰੀ ਜਾਣਾ। ਆ ਪਿਆਰ ਆ ਦੇ ਲੀ ਵਾਲੀ, ਫਿਰ ਦਿੰਨੇ ਉੱਥੇ ਇਕੱਠੀ ਹੋ ਜੂਗੀ ਮੁੱਠੀ ਇਕੱਠੇ, ਫਿਰ ਤਾਂ ਇੱਕ ਫਿਰ ਐ ਨਹੀਂ ਪਤਾ ਵੀ 4 ਖਾਜੀ ਜਾਂ 10 ਖਾਜੀ 20 ਖਾਜੀ, ਇਹ ਨਹੀਂ ਪਤਾ। ਅਗਲੇ ਬਲੌਗ ਦੇ ਨਾਲ ਬਾਏ ਬਾਏ, ਟੇਕ ਕੇਅਰ, ਗੁੱਡ ਨਾਈਟ ਸਾਰਿਆਂ ਨੂੰ ਮੇਰਾ ਵੀਰ, ਬਾਏ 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 ਬਾਏ। ਤੂੰ ਸਮਝਾ ਥੋੜਾ ਜਿਹਾ, ਮੈਂ ਕਿਹਾ ਹੌਲੀ ਸਮਝਾ, ਹੌਲੀ ਹੌਲੀ ਬੋਲ ਕੇ ਘੰਟੀ ਵਾਲਾ ਬਟਨ, ਘੰਟੀ ਵਾਲਾ ਬਟਨ ਜ਼ਰੂਰ ਨੱਪਣਾ, ਬੈਲ ਆਈਕਨ ਨਾਲੇ ਪੂਰੀ ਹੈਗਾ। ਚਲੋ ਬਾਏ ਬਾਏ, ਚਲੋ ਜੀ।